कि खुदा की हजूरी दे अज निकाह पढ़िया जाएगा। इस तो पहला कि इस बेटी अभिषेक बेटी लवली का निकाह पढ़िया जाए, इन्हों की शिक्षा के वास्ते जो खुदा के वचन ने वो सिखाए जाएंगे। लड़का तो लड़की भी इधर ध्यान देंगे, स्नैप जी है ये बाद भी हो जाएगी। जिन्हें ब्याह हुए ने एक खुदा का वचन उन्होंने वास्ते भी आ, जिन्हों की शादी अजे होनी है उन्होंने वास्ते भी, क्योंकि इस वचन के द्वारा ही इंसान को जिंदगी मिलती है। ये अंदर ही वो शांति है, ये अंदर ही आजादी है। सो जो अज वचन सुनाया जाए सिखाया जाए हर एक की समझ में आ जाए, इस जोड़े की समझ में भी आए, प्रभु की रहमत होवे दे वास। एक बार तारीफ करांगे इस लॉर्ड, हालेलुया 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 हालेलुया। सो खुदा दे वचन दे विचों चंद शब्द अज सिखांगे। उपदेशक दी पोथी उपदेशक पांच बाब उहदा चार आए, परमेश्वर के अगे सीखना सीखी ता उहदे देन विच ढिल ना ला, क्यों जो मूर्खां नाल प्रसन्न नहीं हुंदा, जो सुखना तै सुखी है सो देशक। तो इत्थे सुखना दे बारे पढ़िया गया है, जो तू सुखना सुखी आ ओदे दीन दे विच ढिल ना लगा, तेरे सुखना सुख के ना देन नालों ना सुखना ही किया चंगा चंगा। सुखना एक वायदा होंदा जो इंसान खुदा दे नाल वादा करता है। मसीह जोड़े जिहड़े हुंदे ने जिहड़े मसीह दे विच हो के विआह कराउंदे ने, इवें लड़का ते लड़की शादी दे समय एक वादा करदे ने। इह जिहड़ा वायदा अज इन्हां ने करना आ, इह तसलीस परमेशर पिता पुत्र पवित्र आत्मा दी हजूरी दे विच होवेगा, खुदा दे पवित्र स्वर्ग दूतां दे सामने होवेगा, संतां दे सामने होवेगा, पवित्र कलीसिया दे सामने होवेगा। तो दो झुंडां दे सामने ये वायदा होवेगा, एक झुंड जिहड़ा वो आसमानी झुंड आ, एक झुंड जिहड़ा वो जमीनी झुंड आ। जमीन उत्ते खुदा दे संत ते खुदा दी कलीसिया जिन्हां दे सामने इन्हां ने वायदा करना, जिहड़ा आसमानी झुंड आ वो तसलीश परमेश्वर दी हजूरी पिता पुत्र ते पवित्र आत्मा ते खुदा दे पवित्र स्वर्ग दूत जो अज इस जगह ते मौजूद ने, ये वायदा उन्हां दे सामने होवेगा। तो वायदा जिहड़ा कीता जांदा ओ की हुंदा आ अज सारिआं ने सुनना ते सिखना है, कि उहदे वायदे विच जदों जोड़े रहिंदे ने जिहड़े विआहे होए ने उहनां दे वास्ते वी आ, जदों वादा तोड़ दिता जांदा ते की नुकसान हुंदा ते जदों वायदे दे विच रहिआ जांदा उदों की बरकत मिलदी है। मलाकी दो बाब दे 14 आयत नूं पढ़ांगे। ਤੁਸੀਂ ਆਖਦੇ ਹੋ ਕੀ ਸਬੱਬ ਹੈ? ਸਬੱਬ ਇਹ ਹੈ ਕਿ ਯਹੋਵਾ ਤੇਰੇ ਵਿੱਚ ਅਤੇ ਤੇਰੀ ਜਵਾਨੀ ਦੀ ਤੀਵੀ ਵਿੱਚ ਗਵਾਹ ਹੈ, ਕਿਉਂ ਜੋ ਤੈਂ ਉਸਦੇ ਨਾਲ ਬੇਪ੍ਰਤੀਤੀ ਕੀਤੀ ਭਾਵੇਂ ਉਹ ਤੇਰੀ ਸਾਥਣ ਅਤੇ ਤੇਰੀ। ਲਿਖਿਆ ਕਿ ਯਹੋਵਾ ਤੇਰੇ ਤੇ ਤੇਰੀ ਜਵਾਨੀ ਦੀ ਤੀਵੀ ਵਿੱਚ ਕੀ ਆ ਗਵਾਹ ਹੈ। ਜਦੋਂ ਵਾਅਦਾ ਇਨਸਾਨ ਤੋੜਦਾ ਹੈ, ਕਿਹੜਾ ਵਾਅਦਾ? लिखा गया कि तै बेप्रतीति की,
ਜਦੋਂ ਜੋੜੇ ਦੇ ਵਿੱਚੋਂ ਕੋਈ ਵੀ ਵਾਅਦਾ ਤੋੜਦਾ ਆ, ਅੱਜ ਇਹਨਾਂ ਜੋੜੇ ਨੇ ਵੀ ਇਹ ਵਾਅਦੇ ਸਿੱਖਣੇ ਨੇ, ਸਮਝਣੇ ਨੇ, ਸਭ ਨੇ ਸਮਝਣੇ ਨੇ। ਇੱਕ ਪਤਨੀ ਜਿਹੜੀ ਹੁੰਦੀ ਹੈ, ਸਭ ਤੋਂ ਪਹਿਲਾ ਵਾਅਦਾ ਜਿਹੜਾ ਹੁੰਦਾ ਉਹਦੇ ਜੀਵਨ ਦੇ ਵਿੱਚ ਵਾਅਦਾ ਹੁੰਦਾ ਪਿਆਰ ਦਾ ਵਾਅਦਾ, ਕਿ ਉਹ ਜੀਵਨ ਭਰ ਆਪਣੇ ਪਤੀ ਨੂੰ ਕੀ ਕਰੇਗੀ, ਪਿਆਰ ਕਰੇਗੀ। ਬਾਈਬਲ ਦੇ ਵਿੱਚ ਲਿਖਿਆ ਗਿਆ ਪਹਿਲਾ ਪਤਰਸ 3 ਬਾਬ ਉਹਦੀ 1 ਤੋਂ 4 ਤੱਕ, ਇਸੇ ਪ੍ਰਕਾਰ ਹੇ ਪਤਨੀਆਂ ਆਪਣਿਆਂ ਪਤੀਆਂ ਦੇ ਅਧੀਨ ਹੋਵੋ, ਭਾਈ ਜੇ ਕੋਈ ਵਚਨ ਨਾ ਵੀ ਮੰਨਦੇ ਹੋ ਤਾਂ ਉਹ ਵਚਨ ਤੋਂ ਬਿਨਾਂ ਆਪਣੀਆਂ ਪਤਨੀਆਂ ਦੇ ਚਾਲ ਤਾਲ ਦੇ ਕਾਰਨ ਖਿੱਚੇ ਜਾਣ। ਇੱਕ ਤੋਂ ਚਾਰ ਤੋਂ ਜਿਸ ਵੇਲੇ ਉਹ ਤੁਹਾਡੀ ਪਵਿੱਤਰ ਚਾਲ ਤਾਲ ਨੂੰ ਜੋ ਅਦਬ ਦੇ ਨਾਲ ਹੋਵੇ ਵੇਖ ਲੈਣ, ਅਤੇ ਤੁਹਾਡਾ ਸ਼ਿੰਗਾਰ ਸਿਰ ਗੁੰਦਨ ਅਤੇ ਸੋਨੇ ਦੇ ਗਹਿਣੇ ਪਾਉਣ ਅਥਵਾ ਵਸਤਰ ਪਹਿਨਣ ਦੇ ਨਾਲ ਬਾਹਲਾ ਨਾ ਹੋਵੇ, ਪਰ ਉਹ ਮਨ ਦੀ ਗੁਪਤ ਇਨਸਾਨੀਅਤ ਹੋਵੇ ਜਿਹੜੀ ਉਸ ਅਵਨਾਸ਼ੀ ਸ਼ਿੰਗਾਰ ਨਾਲ ਹੈ, ਅਰਥਾਤ ਕੋਮਲ ਅਤੇ ਗੰਭੀਰ ਆਤਮਾ ਨਾਲ, ਕਿਉਂ ਜੋ ਇਹ ਪਰਮੇਸ਼ਵਰ ਦੇ ਲੇਖੇ ਵੱਡੇ ਮੁੱਲ ਦਾ ਹੈ। ਇੱਥੇ ਜਿਹੜਾ ਪਹਿਲਾ ਵਾਅਦਾ ਕੀਤਾ ਗਿਆ, ਪਹਿਲਾ ਵਾਅਦਾ ਇੱਕ ਪਿਆਰ ਦਾ ਵਾਅਦਾ ਆ, ਤੋ ਪਤਨੀਆਂ ਦੇ ਵਾਸਤੇ ਲਿਖਿਆ ਗਿਆ ਕਿ ਉਹਨਾਂ ਨੇ ਆਪਣੇ ਪਤੀਆਂ ਨੂੰ ਖੱਟਣਾ ਆ, ਕਿਸ ਤਰੀਕੇ ਖੱਟਣਾ, ਉਹਨਾਂ ਦਾ ਪਿਆਰ ਕਿਸ ਤਰੀਕੇ ਹਾਸਲ ਕਰਨਾ ਹੈ। ਇੱਥੇ ਲਿਖਿਆ ਗਿਆ ਕਿ ਉਹਨਾਂ ਦਾ ਸ਼ਿੰਗਾਰ ਜਿਹੜਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਮਨ ਦੀ ਗੁਪਤ ਇਨਸਾਨੀਅਤ। ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹਨਾਂ ਦਾ ਚਾਲ ਢਾਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿ ਲਿਖਿਆ ਗਿਆ ਕਿ ਆਪਣੀ ਚਾਲ ਢਾਲ ਦੇ ਨਾਲ, ਆਪਣੇ ਚੰਗੇ ਸੁਭਾਅ ਦੇ ਨਾਲ, ਆਪਣੇ ਚੰਗੇ ਆਚਰਣ ਦੇ ਨਾਲ। ਚੰਗਾ ਸੁਭਾਅ ਹੋਵੇ, ਚੰਗਾ ਆਚਰਣ ਹੋਵੇ, ਚੰਗਾ ਚਾਲ ਢਾਲ ਹੋਵੇ, ਤੇ ਉਹਦੇ ਨਾਲ ਉਹਨਾਂ ਦੇ ਪਤੀ ਉਹਨਾਂ ਵੱਲ ਕੀ ਕੀਤੇ ਆਉਣ, ਖਿੱਚੇ ਜਾਣ। ਜਿਵੇਂ ਲਿਆ ਦੇ ਬਾਰੇ ਲਿਖਿਆ ਗਿਆ ਕਿ ਉਹਨੇ ਯਾਕੂਬ ਨੂੰ ਕਿਸ ਤਰੀਕੇ ਖੱਟਿਆ, ਕਿਸ ਤਰੀਕੇ ਉਹਦਾ ਪਿਆਰ ਹਾਸਲ ਕੀਤਾ। ਯਾਕੂਬ ਦੇ ਦਿਲ ਦੇ ਵਿੱਚ ਉਹਦੇ ਪ੍ਰਤੀ ਇੰਨਾ ਪਿਆਰ ਨਹੀਂ ਸੀਗਾ, ਪਰ ਲਿਆ ਨੇ ਵਫਾਦਾਰੀ ਵਾਲਾ ਪਿਆਰ ਕੀਤਾ, ਮਰਨ ਤੋੜੀ ਪਿਆਰ ਕੀਤਾ। ਉਹਦੇ ਪਿਆਰ ਦੇ ਵਿੱਚ ਕੋਈ ਖੋਟ ਨਹੀਂ ਆਈ, ਉਹਦੇ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਪਾਈ ਗਈ। ਖੁਦਾ ਉਹਦੇ ਪਿਆਰ ਤੋਂ ਪਸੰਦ ਖੁਸ਼ ਹੋਇਆ। ਤੇ ਲਿਖਿਆ ਗਿਆ ਕਿ ਜਿਹੜੇ ਯਾਕੂਬ ਦੇ ਬੇਟੇ ਸੀ ਬਲੌਠਾ ਰੌਬਨ ਦੇ ਨਾਲ ਉਹਨੂੰ ਨਵਾਜਿਆ, ਦੂਸਰਾ ਜਿਹੜੇ ਅੱਜ ਖੁਦਾ ਦੇ ਸੰਤ ਉਸ ਲਿਆ ਦੀ ਕੁੱਖ ਦੇ ਵਿੱਚੋਂ ਪੈਦਾ ਹੋਏ, ਲੇਵੀਆਂ ਦਾ ਘਰਾਣਾ, ਜਾਜਕ ਬਾਦ ਦਾ ਘਰਾਣਾ ਉਸ ਕੁੱਖ ਦੇ ਵਿੱਚੋਂ ਨਿਕਲ ਆਇਆ। ਜ਼ਹੂਦਾ ਜਿਹਦੇ ਵਿੱਚੋਂ ਯਸੂ ਮਸੀਹ ਦੀ ਵੰਸ਼ਾ ਵਾਲੀ ਆ, ਉਸ ਕੁੱਖ ਦੇ ਵਿੱਚੋਂ ਪੈਦਾ ਹੋਇਆ। ਫਿਰ ਇੱਥੋਂ ਤੱਕ ਕਿ ਜਦੋਂ ਉਹਦੀ ਮੌਤ ਹੋਈ ਤੇ ਉਹਨਾਂ ਦੋਨਾਂ ਨੂੰ ਕੀ ਕੀਤਾ ਗਿਆ, ਇਕੱਠਿਆਂ ਹੀ ਇੱਕ ਜਗ੍ਹਾ ਦੇ ਉੱਤੇ ਕੀ ਕੀਤਾ ਗਿਆ, ਦਫਨਾਇਆ ਗਿਆ। ਤੋ ਇਹ ਉਹਦਾ ਪਿਆਰ ਸੀ, ਲਿਆ ਦਾ ਪਿਆਰ ਸੀਗਾ। ਲਿਆ ਨੇ ਆਪਣੇ ਪਤੀ ਨੂੰ ਵਫਾਦਾਰੀ ਵਾਲਾ ਪਿਆਰ ਕੀਤਾ, ਉਹਨੇ ਪਿਆਰ ਦੇ ਨਾਲ ਆਪਣੇ ਚੰਗੇ ਆਚਰਣ ਦੇ ਨਾਲ, ਆਪਣੀ ਚੰਗੀ ਚਾਲ ਢਾਲ ਦੇ ਨਾਲ, ਆਪਣੇ ਚੰਗੇ ਸੁਭਾਅ ਦੇ ਨਾਲ ਆਪਣੇ ਪਤੀ ਦੇ ਪਿਆਰ ਨੂੰ ਹਾਸਲ ਕੀਤਾ, ਆਪਣੇ ਪਤੀ ਦੇ ਪਿਆਰ ਨੂੰ ਖੱਟ ਲਿਆ। ਫਿਰ ਔਰਤ ਦੇ ਅੰਦਰ ਆਗਿਆਕਾਰੀ ਲਿਖਿਆ ਗਿਆ ਕਿ ਹੋਣੀ ਚਾਹੀਦੀ ਆ। ਅੱਜ ਅਸੀਂ ਇਸ ਸੰਸਾਰ ਦੇ ਵਿੱਚ ਵੇਖਦੇ ਹਾਂ, ਅੱਜ ਦੇ ਸੰਸਾਰ ਦੇ ਮੁਤਾਬਕ ਆਗਿਆਕਾਰੀ ਦੇ ਉਲਟ ਮੰਗ ਆ ਕਿ ਔਰਤ ਨੂੰ ਬਰਾਬਰ ਦਾ ਦਰਜਾ ਮਿਲਣਾ ਚਾਹੀਦਾ ਆ, ਔਰਤ ਵੀ ਬਰਾਬਰ ਦੀ ਹੱਕਦਾਰ ਆ। ਪਰ ਜਦੋਂ ਪਰਮੇਸ਼ਰ ਦੇ ਵਚਨ ਨੂੰ ਲਿਆ ਜਾਂਦਾ, ਉੱਥੇ
ਲਿਖਿਆ ਗਿਆ ਕਿ ਹੇ ਪਤਨੀਓ ਆਪਣੇ ਪਤੀਆਂ ਦੇ ਕੀ ਹੋਵੋ ਆਦੀਨ ਹੋਵੋ ਉਹਨਾਂ ਨੂੰ ਆਗਿਆਕਾਰੀ ਕਰਨ ਦੇ ਵਾਸਤੇ ਕਿਹਾ ਗਿਆ ਹੈ ਕਿ ਪਤਨੀਆਂ ਆਪਣੇ ਪਤੀ ਦੀ ਆਗਿਆ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨ ਪੜਾਂਗੇ ਪਹਿਲਾ ਪਤਰਸ 3:5 ਆਏ ਕਿਉਂ ਜੋ ਇਸੇ ਤਰ੍ਹਾਂ ਅਗਲੇ ਸਮਿਆਂ ਵਿੱਚ ਪਵਿੱਤਰ ਇਸਤਰੀਆਂ ਜਿਹੜੀਆਂ ਪਰਮੇਸ਼ਰ ਉੱਤੇ ਆਸ ਰੱਖਦੀਆਂ ਸਨ ਆਪਣੇ ਆਪ ਪੁਰਸ਼ਾਂ ਦੇ ਅਧੀਨ ਹੋ ਕੇ ਆਪਣੇ ਆਪ ਨੂੰ ਸ਼ਿੰਗਾਰਦੀਆਂ ਸਨ ਕਿਉਂ ਜੋ ਇਸੇ ਤਰ੍ਹਾਂ ਅਗਲੇ ਸਮਿਆਂ ਵਿੱਚ ਪਵਿੱਤਰ ਇਸਤਰੀਆਂ ਜਿਹੜੀਆਂ ਪਰਮੇਸ਼ਰ ਉੱਤੇ ਆਸ ਰੱਖਦੀਆਂ ਸੀ ਲਿਖਿਆ ਕਿ ਪਹਿਲੇ ਸਮਿਆਂ ਵਿੱਚ ਜਿਹੜੀਆਂ ਪਵਿੱਤਰ ਇਸਤਰੀਆਂ ਸੀ ਉਹ ਕਾਹਦੇ ਕਿਹਦੇ ਤੇ ਆਸ ਰੱਖਦੀਆਂ ਸੀਗੀਆਂ ਪਰਮੇਸ਼ਰ ਦੇ ਕਾਹਦੇ ਵਾਸਤੇ ਕਿ ਜੇ ਪਤੀ ਦਾ ਸੁਭਾਅ ਚੰਗਾ ਨਹੀਂ ਆ ਜੇ ਪਤੀ ਪਿਆਰ ਕਰਨ ਵਾਲਾ ਨਹੀਂ ਆ ਜੇ ਪਤੀ ਝਗੜਾਲੂ ਆ ਜਾਂ ਪਤੀ ਕਿਸੇ ਕਿਸਮ ਦੀ ਵੀ ਉਹਦੇ ਵਿੱਚ ਕਮੀ ਜਾਪਦੀ ਆ ਉਹ ਪਰਮੇਸ਼ਰ ਤੇ ਆਸ ਰੱਖਦੀਆਂ ਸੀਗੀਆਂ ਪਰਮੇਸ਼ਰ ਦੇ ਅੱਗੇ ਦੁਆ ਕਰਦੀਆਂ ਸੀਗੀਆਂ ਕਿ ਖੁਦਾ ਇਹਦੇ ਜੀਵਨ ਨੂੰ ਬਦਲੇਗਾ ਇਹਦੇ ਬੁਰੇ ਸੁਭਾਅ ਨੂੰ ਬਦਲੇਗਾ ਇਹਦੇ ਨੇਚਰ ਦੇ ਵਿੱਚ ਉਹ ਚੰਗਾਪਨ ਮੇਰਾ ਖੁਦਾ ਲਿਆਵੇਗਾ ਉਹ ਖੁਦਾ ਦੇ ਉੱਤੇ ਆਸ ਰੱਖਦੀਆਂ ਸੀ ਪਹਿਲੀਆਂ ਇਸਤਰੀਆਂ ਉਹ ਆਪਣੇ ਪਤੀਆਂ ਦੇ ਅਧੀਨ ਰਹਿੰਦੀਆਂ ਸੀ ਪਰ ਆਸ ਖੁਦਾਵੰ ਖੁਦਾ ਦੇ ਉੱਤੇ ਕੀ ਕਰਦੀਆਂ ਸੀਗੀਆਂ ਰੱਖਦੀਆਂ ਸੀ ਜਿਹਦਾ ਮਤਲਬ ਕਿ ਪਤਨੀ ਦੇ ਅੰਦਰ ਪਤੀ ਦੇ ਵਾਸਤੇ ਜਿਵੇਂ ਲਿਆ ਨੇ ਪਿਆਰ ਕੀਤਾ ਉਹ ਪਿਆਰ ਹੋਣਾ ਬਹੁਤ ਜ਼ਰੂਰੀ ਆ ਆਗਿਆਕਾਰੀ ਦਾ ਹੋਣਾ ਬਹੁਤ ਜ਼ਰੂਰੀ ਆ ਮੱਤੀ ਦੀ ਦੀਨ 19 ਬਾਬ ਦੇ ਵਿੱਚ 5-6 ਆਇਤ ਵਿੱਚ ਯਿਸੂ ਮਸੀਹ ਨੇ ਕਿਹਾ ਹਾਂਜੀ ਅਤੇ ਕਿਹਾ ਜੇ ਇਸ ਲਈ ਮਰਦ ਆਪਣੇ ਮਾਪੇ ਛੱਡ ਕੇ ਆਪਣੀ ਤੀਵੀ ਨਾਲ ਮਿਲਿਆ ਰਹੇਗਾ ਅਤੇ ਉਹ ਦੋਵੇਂ ਇੱਕ ਸਰੀਰ ਹੋਣਗੇ ਸੋ ਹੁਣ ਉਹ ਦੋ ਨਹੀਂ ਬਲਕਿ ਇੱਕੋ ਸਰੀਰ ਹਨ ਸੋ ਜੋ ਕੁਝ ਪਰਮੇਸ਼ੁਰ ਨੇ ਜੋੜ ਦਿੱਤਾ ਹੈ ਉਹਨੂੰ ਮਨੁੱਖ ਅੱਡ ਲਿਖਿਆ ਕਿ ਮਨੁੱਖ ਆਪਣੇ ਮਾਪੇ ਛੱਡ ਕੇ ਤੇ ਆਪਣੀ ਤੀਵੀ ਦੇ ਨਾਲ ਮਿਲਿਆ ਰਹੇਗਾ ਇਹਦਾ ਅਰਥ ਕੀ ਆ ਕਿ ਉਹ ਆਪਣੇ ਮਾਂ ਬਾਪ ਨੂੰ ਛੱਡ ਦੇਵੇਗਾ ਨਹੀਂ ਮਾਂ ਬਾਪ ਤੇ ਬੱਚੇ ਦੇ ਵਿੱਚ ਜਿਹੜਾ ਪਿਆਰ ਹੁੰਦਾ ਉਸ ਨਾਲੋਂ ਵੱਧ ਕੇ ਪਿਆਰ ਮਿਲਿਆ ਰਹੇ ਦਾ ਮਤਲਬ ਮਾਂ ਬਾਪ ਦੇ ਬੱਚੇ ਦੇ ਵਿੱਚ ਜਿਹੜਾ ਪਿਆਰ ਹੁੰਦਾ ਉਹਦੇ ਨਾਲੋਂ ਜ਼ਿਆਦਾ ਪਿਆਰ ਹੁਣ ਇਹਨਾਂ ਦੋਵਾਂ ਦੇ ਵਿੱਚ ਹੋਵੇਗਾ ਕਿਉਂ ਐਸਾ ਕਿਉਂ ਯਿਸੂ ਮਸੀਹ ਨੇ ਕਿਹਾ ਐਸਾ ਕਿਉਂ ਪਰਮੇਸ਼ਰ ਦੇ ਵਚਨ ਵਿੱਚ ਆਇਆ ਇੱਕ ਲੜਕਾ ਆਪਣੇ ਮਾਂ ਬਾਪ ਨਾਲੋਂ ਵੱਧ ਪਿਆਰ ਆਪਣੀ ਪਤਨੀ ਨੂੰ ਕਰੇ ਇਹ ਕਿਉਂ ਖੁਦਾ ਦੀ ਇੱਛਾ ਸੀ ਇਹਦੇ ਵਿੱਚ ਕੀ ਖੁਦਾ ਦੀ ਯੋਜਨਾ ਸੀਗੀ ਮਲਾਕੀ 2 ਬਾਬ ਦੀ 15 ਆਏ ਮਲਾਕੀ 2 ਦੀ 15 ਕੀ ਉਸ ਨੇ ਇੱਕ ਨੂੰ ਹੀ ਨਹੀਂ ਰਚਿਆ ਕੀ ਉਸ ਲਈ ਰੂਹ ਬਾਕੀ ਨਹੀਂ ਫਿਰ ਇੱਕ ਨੂੰ ਹੀ ਕਿਉਂ ਉਹ ਪਰਮੇਸ਼ਰ ਦੇ ਪਰਮੇਸ਼ਰ ਦੀ ਨਸਲ ਚਾਹੁੰਦਾ ਸੀ ਜੋ ਫਿਰ ਇੱਕ ਨੂੰ ਹੀ ਕਿਉਂ ਉਹ ਪਰਮੇਸ਼ਰ ਦੀ ਨਸਲ ਚਾਹੁੰਦਾ ਸੀ ਪਰਮੇਸ਼ਰ ਦੀ ਨਸਲ ਪਰਮੇਸ਼ਰ ਪਿਆਰ ਹੈ ਪਰਮੇਸ਼ਰ ਜਿਹੜਾ ਉਹ ਸਭ ਸ਼ਕਤੀਮਾਨ ਪਰਮੇਸ਼ਰ ਜਿਹੜਾ ਉਹ ਪਿਆਰ ਹੈ ਹਰੇਕ ਨੂੰ ਪਿਆਰ ਕਰਨ ਵਾਲਾ ਉਹਦੇ ਵਾਸਤੇ ਕਿਸੇ ਗੋਰੇ ਦਾ ਇਹ ਨਹੀਂ ਕਿ ਇਹ ਗੋਰਾ ਇਹਦੇ ਨਾਲ ਮੈਂ ਵੱਧ ਪਿਆਰ ਕਰਾਂ ਇਹ ਕਾਲਾ ਇਹਦੇ ਨਾਲ ਘੱਟ ਪਿਆਰ ਕਰਾਂ ਇਹ ਹਿੰਦੂ ਆ ਇਹ ਮੁਸਲਮਾਨ ਹੈ ਇਹ ਸਿੱਖ ਆ ਇਹ ਈਸਾਈ ਆ ਉਹਦੇ ਸਾਹਮਣੇ ਕੋਈ ਜਾਤ ਪਾਤ ਦਾ ਕੋਈ ਭੇਦਭਾਵ ਨਹੀਂ ਉਹ ਹਰੇਕ ਨੂੰ ਪਿਆਰ ਕਰੇਗਾ ਬਾਰਿਸ਼ ਹੋਵੇਗੀ ਤੇ ਇਹ ਨਹੀਂ ਕਿ ਉਹ ਹਿੰਦੂਆਂ ਦੀ ਪੈਰੀ ਦੇ ਉੱਤੇ ਬਾਰਿਸ਼ ਪਾਵੇਗਾ ਤੇ ਸਿੱਖਾਂ ਦੇ ਉੱਤੇ ਨਹੀਂ ਪਾਵੇਗਾ ਉਹ ਕਿਸੇ ਕਿਸਾਨ ਦੇ ਨਾਲ ਭੇਦਭਾਵ ਨਹੀਂ ਕਰੇਗਾ ਸੂਦ ਚੜੇਗਾ ਧਰਮੀਆਂ ਦੇ ਉੱਤੇ ਵੀ ਚੜੇਗਾ ਤੇ ਪਾਪੀਆਂ ਦੇ ਉੱਤੇ ਵੀ ਚੜੇਗਾ ਉਹ ਹਰੇਕ ਨੂੰ ਪਿਆਰ ਕਰੇਗਾ ਤੇ ਜੇ ਪਤੀ ਤੇ ਪਤਨੀ ਦੇ ਵਿੱਚ ਪਿਆਰ ਹੋਵੇਗਾ ਉਹਨਾਂ ਦੇ ਵਿੱਚ ਏਕਤਾ ਹੋਵੇਗੀ ਤੇ ਉਹਨਾਂ ਤੋਂ ਜਿਹੜੀ ਨਸਲ ਪੈਦਾ ਹੋਵੇਗੀ ਉਹਦੇ ਅੰਦਰ ਉਹ ਪਰਮੇਸ਼ਰ ਦਾ ਸੁਭਾਅ ਪੈਦਾ ਹੋਵੇਗਾ ਉਹ ਪਵਿੱਤਰ ਨਸਲ ਪੈਦਾ ਹੋਵੇਗੀ ਕਿਉਂਕਿ ਉਹ ਪਵਿੱਤਰ ਨਸਲ ਚਾਹੁੰਦਾ ਸੀ ਜੇ ਪਤੀ ਪਤਨੀ ਦਾ ਜੀਵਨ ਪਰਮੇਸ਼ਰ ਦੇ ਵਾਅਦਿਆਂ ਦੇ ਮੁਤਾਬਕ ਆ ਜੋ ਆਦੇ ਅੱਜ ਇਹਨਾਂ ਨੇ ਸਿੱਖਣੇ ਆ ਔਰ ਜੋ ਵਚਨ ਇਹਨਾਂ ਨੇ ਸਿੱਖ ਕੇ ਖੁਦਾ ਦੇ ਨਾਲ ਅੱਜ ਵਾਅਦੇ ਕਰਦੇ ਆ ਉਹਨਾਂ ਦੇ ਮੁਤਾਬਕ ਜੇ ਜੀਵਨ ਹੋਵੇਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ
ਪਵਿੱਤਰ ਹੋਣਗੀਆਂ ਕਿਉਂਕਿ ਉਹ ਪਵਿੱਤਰ ਨਸਲ ਚਾਹੁੰਦਾ ਕਿ ਮਨੁੱਖ ਆਪਣੇ ਮਾਪੇ ਛੱਡ ਕੇ ਆਪਣੀ ਤੀਵੀ ਦੇ ਨਾਲ ਮਿਲਿਆ ਰਵੇ। ਮਾਪੇ ਛੱਡਣ ਤੋਂ ਭਾਵ ਇਹ ਨਹੀਂ ਕਿ ਮਾਂ ਬਾਪ ਨੂੰ ਛੱਡ ਕੇ ਵੱਖਰਾ ਘਰ ਕਿਰਾਏ ਤੇ ਲੈ ਕੇ ਜਾਂ ਵੱਖਰਾ ਘਰ ਬਣਾ ਕੇ ਰਹਿਣਾ ਸ਼ੁਰੂ ਕਰ ਦੇਣਾ, ਇਹ ਨਹੀਂ। ਤੇ ਮਾਂ ਬਾਪ ਨਾਲੋਂ ਜ਼ਿਆਦਾ ਪਿਆਰ ਫਿਰ ਉਹ ਕਿਹਨੂੰ ਕਰੇਗਾ? ਆਪਣੀ ਪਤਨੀ ਨਾਲ ਕਰੇਗਾ, ਆਪਣੀ ਬੀਵੀ ਨਾਲ ਕਰੇਗਾ, ਕਿਉਂਕਿ ਖੁਦਾ ਪਵਿੱਤਰ ਨਸਲ ਚਾਹੁੰਦਾ ਸੀ। ਫਿਰ ਪਤਨੀ ਦੇ ਅੰਦਰ ਆਗਿਆਕਾਰੀ ਹੋਣੀ ਚਾਹੀਦੀ ਆ ਕਿ ਉਹ ਆਪਣੇ ਪਤੀ ਦੇ ਅਧੀਨ ਹੋ ਕੇ, ਬੇਸ਼ੱਕ ਪਤੀ ਦਾ ਸੁਭਾਅ ਚੰਗਾ ਨਹੀਂ ਆ ਜਾਂ ਕਿਸ ਤਰ੍ਹਾਂ ਵੀ ਆ, ਪਰ ਉਹ ਆਪਣੀਆਂ ਪ੍ਰਾਰਥਨਾਵਾਂ ਦੇ ਵਸੀਲੇ ਉਹ ਖੁਦਾ ਦੇ ਉੱਤੇ ਆਸ ਰੱਖ ਕੇ ਤੇ ਆਪਣੇ ਪਤੀ ਨੂੰ ਜਿੱਤ ਲਵੇ, ਆਪਣੇ ਪਤੀ ਦਾ ਪਿਆਰ ਜਿਹੜਾ ਆਪਣੇ ਜੀਵਨ ਦੇ ਵਿੱਚ ਖੱਟ ਲਵੇ। ਪਹਿਲਾ ਪਤਰਸ ਇਹਦੀ 3:6 ਵੀ ਪੜ੍ਹ, ਜਿਵੇਂ ਸਾਰਾ ਅਬਰਾਹਮ ਨੂੰ ਸੁਆਮੀ ਕਹਿ ਕੇ ਉਹਦੇ ਅਧੀਨ ਰਹੀ, ਜਿਹਦੀਆਂ ਤੁਸੀਂ ਬੱਚੀਆਂ ਹੋਈਆਂ ਜੇ ਸ਼ੁਭ ਕਰਮ ਕਰਦੀਆਂ ਅਤੇ ਇਸੇ ਪ੍ਰਕਾਰ ਦੇ ਦਹਿਲ ਨਾਲ ਨਾ ਡਰਦੀਆਂ। ਜਿਵੇਂ ਸਾਰਾ ਆਪਣੇ ਪਤੀ ਨੂੰ ਕੀ ਕਹਿੰਦੀ ਸੀਗੀ? ਸੁਆਮੀ ਕਹਿੰਦੀ ਸੀ ਤੇ ਉਹ ਕੀ ਰਹੀ? ਉਹਦੇ ਅਧੀਨ ਰਹੀ। ਤੋ ਅੱਜ ਲਿਖਿਆ ਗਿਆ ਸਾਰਾ ਨੂੰ ਕਿਸੇ ਨੇ ਇਹ ਨਹੀਂ ਕਿਹਾ ਕਿ ਤੂੰ ਆਪਣੇ ਪਤੀ ਨੂੰ ਕੀ ਕਹਿਣਾ ਆ, ਸੁਆਮੀ ਕਹਿਣਾ ਹੈ। ਪਤੀ ਦੇ ਅੰਦਰ ਕੀ ਐਸਾ ਗੁਣ ਸੀਗਾ? ਉਹਦੇ ਅੰਦਰ ਮਸੀਹ ਵਰਗਾ ਕੀ ਸੀਗਾ? ਪਿਆਰ ਸੀਗਾ, ਜਿਹਦੇ ਨਾਲ ਸਾਰਾ ਵੀ ਜਿਹੜੀ ਸੀ ਉਹਦੇ ਪਿਆਰ ਦੇ ਕਾਰਨ ਉਹਨੂੰ ਕੀ ਕਹਿੰਦੀ ਸੀਗੀ? ਸੁਆਮੀ ਕਹਿੰਦੀ ਸੀ ਤੇ ਉਹਦੇ ਅਧੀਨ ਰਹਿੰਦੀ ਸੀ। ਆਪਣੇ ਸੁਆਮੀ ਆਪਣੇ ਪਤੀ ਦੇ ਅਧੀਨ ਰਹਿੰਦੀ ਸੀ, ਉਹਦਾ ਆਦਰ ਕਰਦੀ ਸੀਗੀ। ਤੋ ਪਤਨੀ ਦੇ ਵਾਸਤੇ ਇਹ ਜ਼ਰੂਰੀ ਆ ਕਿ ਉਹ ਆਪਣੇ ਪਤੀ ਦਾ ਕੀ ਕਰੇ? ਆਦਰ ਕਰੇ। ਪਤੀ ਦੇ ਵਾਸਤੇ ਵੀ ਅਫਸੀਆਂ 5 ਬਾਬ ਪ੍ਰਤਿਸ਼ਠਾ ਹੈ। ਅਤੇ ਉਹ ਉਸ ਨੂੰ ਆਪਣੇ ਲਈ ਇਹੋ ਜਿਹੀ ਪ੍ਰਤਾਪ ਪਹਿਲਾਂ ਪਾਈ ਦਿੱਤੀ ਹੈ। ਹੇ ਪਤਨੀਓ, ਤੁਸੀਂ ਆਪਣੇ ਆਪ ਪਤੀਆਂ ਦੇ ਅਧੀਨ ਹੋਵੋ ਜਿਵੇਂ ਪ੍ਰਭੂ ਦੀ, ਕਿਉਂ ਜੋ ਪਤੀ ਪਤਨੀ ਦਾ ਸਿਰ ਹੈ ਜਿਵੇਂ ਮਸੀਹ ਵੀ ਕਲੀਸੀਆ ਦਾ ਸਿਰ ਹੈ, ਉਹ ਤਾਂ ਆਪ ਦੇਹੀ ਦਾ ਬਚਾਉਣ ਵਾਲਾ ਹੈ। ਅਤੇ ਉਹ ਉਸ ਨੂੰ ਆਪਣੇ ਲਈ ਇਹੋ ਜਿਹੀ ਪ੍ਰਤਾਪਵਾਨ ਕਲੀਸੀਆ ਤਿਆਰ ਕਰੇ ਜਿਹਦੇ ਵਿੱਚ ਕਲੰਕ ਜਾਂ ਬੱਜ ਜਾਂ ਕੋਈ ਹੋਰ ਅਜਿਹਾ ਔਗੁਣ ਨਾ ਹੋਵੇ, ਸਗੋਂ ਉਹ ਪਵਿੱਤਰ ਅਤੇ ਨਿਰਮਲ ਹੋਵੇ। ਤੂੰ ਲਿਖਿਆ ਹਾਂਜੀ 28 ਇਸੇ ਤਰ੍ਹਾਂ ਪਤੀਆਂ ਨੂੰ ਵੀ ਚਾਹੀਦਾ ਹੈ ਜੋ ਆਪਣੀਆਂ ਪਤੀਆਂ ਨਾਲ ਪਤਨੀਆਂ ਨਾਲ ਅਜਿਹਾ ਪ੍ਰੇਮ ਕਰਨ ਜਿਵੇਂ ਆਪਣੇ ਸਰੀਰ ਨਾਲ ਕਰਦੇ ਹਨ। ਜਿਹੜਾ ਆਪਣੀ ਪਤਨੀ ਨਾਲ ਪ੍ਰੇਮ ਕਰਦਾ ਹੈ ਉਹ ਆਪਣੇ ਹੀ ਨਾਲ ਪ੍ਰੇਮ ਕਰਦਾ ਹੈ। ਕਿਉਂ ਜੋ ਕਿਸੇ ਨੂੰ ਆਪਣੇ ਸਰੀਰ ਨਾਲ ਕਦੇ ਵੈਰ ਨਹੀਂ ਕੀਤਾ, ਸਗੋਂ ਉਹ ਉਸਦੀ ਪਾਲਦਾ ਪੁੱਛਦਾ ਹੈ ਜਿਵੇਂ ਮਸੀਹ ਦੀ ਕਲੀਸੀਆ ਨੂੰ। ਤੂੰ ਲਿਖਿਆ ਕਿ ਹੇ ਪਤਨੀਓ ਆਪਣੇ ਪਤੀਆਂ ਦੇ ਅਧੀਨ ਰਹੋ। ਜਿਵੇਂ ਮਸੀਹ ਜਿਹੜਾ ਉਹ ਕਲੀਸੀਆ ਦਾ ਸਿਰ ਆ ਤੇ ਪਤੀ ਕੀ ਆ? ਉਹ ਪਤਨੀ ਦਾ ਕੀ ਆ? ਸਿਰ ਆ। ਤੋ ਪਤੀ ਨੂੰ ਸਿਰ ਬਣਾਇਆ ਜਿਵੇਂ ਮਸੀਹ ਕਲੀਸੀਆ ਦਾ ਸਿਰ ਆ, ਤੇ ਪਤੀ ਔਰਤ ਦਾ ਕੀ ਆ? ਸਿਰ ਆ। ਤੇ ਲਿਖਿਆ ਗਿਆ ਕਿ ਮਸੀਹ ਦੇ ਅੰਦਰ ਕੀ ਗੁਣ ਸੀਗਾ? ਮਸੀਹ ਦੇ ਅੰਦਰ ਕਿਹੜਾ ਪਿਆਰ ਆ ਜਿਹੜਾ ਪਤੀ ਦੇ ਅੰਦਰ ਵੀ ਪਿਆਰ ਹੋਣਾ ਚਾਹੀਦਾ? ਉਹ ਲਿਖਿਆ ਕਿ ਮਸੀਹ ਜਿਹੜਾ ਸੀ ਉਹਦੀ 29 ਆਇਤ ਹਾਂਜੀ ਫਿਰ 29 ਹਾਂਜੀ ਕਿਉਂ ਜੋ ਕਿਸੇ ਨੂੰ ਆਪਣੇ ਸਰੀਰ ਨਾਲ
ਕਦੇ ਵੈਰ ਨਹੀਂ ਕੀਤਾ, ਸਗੋਂ ਉਹ ਉਸ ਨੂੰ ਪਾਲਦਾ ਪੋਸ਼ਦਾ ਹੈ ਜਿਵੇਂ ਮਸੀਹ ਵੀ ਕਲੀਸਿਆ ਨੂੰ। ਤੋ ਲਿਖਿਆ ਕਿ ਹੇ ਪਤੀਓ ਆਪਣੀਆਂ ਪਤਨੀਆਂ ਨੂੰ ਇਸ ਤਰ੍ਹਾਂ ਦਾ ਪਿਆਰ ਕਰਿਓ ਜਿਵੇਂ ਆਪਣੇ ਸਰੀਰ ਦੇ ਨਾਲ, ਕਿਉਂਕਿ ਕੋਈ ਆਪਣੇ ਸਰੀਰ ਦੇ ਨਾਲ ਵੈਰ ਨਹੀਂ ਕਰਦਾ ਸਗੋਂ ਉਹਨੂੰ ਪਾਲਦਾ ਤੇ ਪਲੋਸਦਾ। ਇਹਦਾ ਕੀ ਮਤਲਬ ਹੈ ਪਾਲਣ ਦਾ, ਪਲੋਸਣ ਦਾ? ਜਿਵੇਂ ਮਸੀਹ ਵੀ ਕਲੀਸਿਆ ਨੂੰ ਕੀ ਕਰਦਾ, ਪਾਲਦਾ ਤੇ ਪਲੋਸਦਾ। ਤੋ ਮਸੀਹ ਵਰਗਾ ਪਿਆਰ, ਮਸੀਹ ਵਰਗਾ ਗੁਣ ਪਤੀ ਦੇ ਅੰਦਰ ਵੀ ਹੋਣਾ ਚਾਹੀਦਾ, ਕਿਉਂਕਿ ਜਿਵੇਂ ਲਿਖਿਆ ਮਸੀਹ ਕਲੀਸਿਆ ਨੂੰ ਪਾਲਦਾ ਪਲੋਸਦਾ। ਪਾਲਦਾ ਪਲੋਸਣ ਤੋਂ ਭਾਵ ਕੀ ਆ ਕਿ ਮਸੀਹ ਦਾ ਜਿਹੜਾ ਪਿਆਰ ਸੀਗਾ ਉਹ ਅਗਾਪੇ ਪਿਆਰ ਸੀਗਾ, ਉਹਨੇ ਫਿਰ ਬਦਮਲੀ ਪਿਆਰ ਕੀਤਾ, ਉਹਨੇ ਆਪਣਾ ਆਪ ਕੁਰਬਾਨ ਹੋਣ ਦੇ ਵਾਸਤੇ ਦੇ ਦਿੱਤਾ, ਉਹਨੇ ਕਲੀਸਿਆ ਦੇ ਵਾਸਤੇ ਉਹ ਦੁੱਖ ਉਠਾਏ, ਕਲੀਸਿਆ ਦੇ ਵਾਸਤੇ ਆਪਣਾ ਕਤਰਾ ਕਤਰਾ ਲਹੂ ਦਾ ਵਹਾ ਦਿੱਤਾ। ਅੱਜ ਬਾਲਣ ਪਲੋਸਣ ਤੋਂ ਕੀ ਧਿਆਨ ਨਾ ਆਦਮੀਆਂ ਨੇ ਵੀ ਇਹ ਸਿੱਖਣਾ ਕਿ ਬਾਲ ਦਾ ਪਲੋਸਦਾ ਬਾਈਬਲ ਵਿੱਚ ਲਿਖਿਆ ਗਿਆ ਕਿ ਇਹ ਪਾਲਣ ਪੋਸ਼ਣ ਜਿਹੜਾ ਕਰਨਾ ਆ ਇਹ ਅਦਨ ਦੇ ਵਿੱਚ ਆਦਮੀ ਨੂੰ ਹੁਕਮ ਦਿੱਤਾ ਗਿਆ ਸੀਗਾ। ਕੀ ਹੁਕਮ ਦਿੱਤਾ ਗਿਆ ਸੀਗਾ ਕਿ ਉਹ ਆਪਣੇ ਪਰਿਵਾਰ ਦੀ ਪਰਵਰਿਸ਼ ਕਰੇਗਾ, ਉਹਨਾਂ ਨੂੰ ਜੋ ਪਰਿਵਾਰ ਦੀਆਂ ਜ਼ਰੂਰਤਾਂ ਉਹ ਮੁਹੱਈਆ ਕਰੇਗਾ। ਅਦਨ ਦੇ ਵਿੱਚ ਇਹ ਆਦਮੀ ਨੂੰ ਹੁਕਮ ਦਿੱਤਾ ਸੀ, ਨਾ ਕਿ ਔਰਤ ਨੂੰ। ਜਿਵੇਂ ਅੱਜ ਅਸੀਂ ਦੇਖਦੇ ਹਾਂ ਕਿ ਕਈ ਔਰਤਾਂ ਕਮਾਉਂਦੀਆਂ ਨੇ ਤੇ ਆਦਮੀ ਘਰ 'ਚ ਬਹਿ ਕੇ ਕੀ ਕਰਦੇ ਨੇ, ਖਾਂਦੇ ਨੇ। ਇਹ ਵਚਨ ਦੇ ਉਲਟ ਆ, ਔਰਤ ਕਮਾਵੇ ਤੇ ਆਦਮੀ ਖਾਵੇ, ਇਹ ਵਚਨ ਤੋਂ ਬਾਹਰ। ਬਾਈਬਲ 'ਚ ਔਰਤ ਨੂੰ ਨਹੀਂ ਸੀ ਕਿਹਾ ਕਿ ਤੂੰ ਕਮਾਈ, ਉਹਨੇ ਕਿਹਾ ਸੀ ਕਿ ਆਦਮੀ ਨੂੰ ਕਿਹਾ ਸੀ ਆਪਣੇ ਮੱਥੇ ਦੇ ਪਸੀਨੇ ਨਾਲ, ਮੂੰਹ ਦੇ ਮੁੜਕੇ ਨਾਲ ਤੂੰ ਇਹਨਾਂ ਨੂੰ ਕੀ ਕਰੀ, ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਪੂਰਾ। ਮੱਥੇ ਦਾ ਪਸੀਨਾ, ਇਹ ਅਦਨ ਦੇ ਵਿੱਚ ਹੀ ਹੁਕਮ ਦੇ ਦਿੱਤਾ ਗਿਆ ਸੀ। ਤੋ ਇਹ ਆਦਮੀ ਦੇ ਵਾਸਤੇ ਜ਼ਰੂਰੀ ਆ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇ, ਆਪਣੇ ਪਰਿਵਾਰ ਨੂੰ ਸਮਝੇ, ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਸਮਝੇ। ਪਤੀ ਦਾ ਪਿਆਰ ਜਿਹੜਾ ਉਹ ਮਸੀਹ ਵਰਗਾ ਪਿਆਰ ਹੋਣਾ ਚਾਹੀਦਾ, ਕਿਉਂਕਿ ਮਸੀਹ ਜਿਹੜਾ ਉਹ ਕਲੀਸਿਆ ਨੂੰ ਬਿਨਾਂ ਮਤਬਲ ਤੋਂ ਦਰਦ ਨਹੀਂ ਦੇਵੇਗਾ, ਉਹ ਕਲੀਸਿਆ ਨੂੰ ਬਿਨਾਂ ਮਤਬਲ ਤੋਂ ਪਰੇਸ਼ਾਨੀ ਨਹੀਂ ਦੇਵੇਗਾ, ਉਹ ਕਲੀਸਿਆਵਾਂ ਨੂੰ ਬਿਨਾਂ ਮਤਬਲ ਤੋਂ ਚਿੰਤਾਵਾਂ ਦੇ ਵਿੱਚ ਨਹੀਂ ਪਾਵੇਗਾ। ਜੇ ਪਤੀ ਘਰ ਦੇ ਵਿੱਚ ਪਤਨੀ ਨੂੰ ਬਿਨਾਂ ਮਤਬਲ ਤੋਂ ਦਰਦ ਦੇਵੇ, ਦੁੱਖ ਦੇਵੇ, ਪਰੇਸ਼ਾਨੀਆਂ 'ਚ ਪਾ ਕੇ ਰੱਖੇ, ਚਿੰਤਾਵਾਂ 'ਚ ਪਾ ਕੇ ਰੱਖੇ, ਤੇ ਇਹਦਾ ਮਤਲਬ ਆ ਕਿ ਉਹਦੇ ਅੰਦਰ ਉਹ ਪਿਆਰ ਨਹੀਂ ਆ। ਕਿਉਂਕਿ ਜਿਵੇਂ ਮਸੀਹ ਨੇ ਕਲੀਸਿਆ ਦੇ ਨਾਲ ਪਿਆਰ ਕੀਤਾ, ਲਿਖਿਆ ਗਿਆ ਕਿ ਇਸੇ ਤਰ੍ਹਾਂ ਹੇ ਪਤੀਓ ਤੁਸੀਂ ਵੀ ਆਪਣੀਆਂ ਪਤਨੀਆਂ ਦੇ ਨਾਲ ਕੀ ਕਰੋ, ਪਿਆਰ ਕਰੋ। ਜੇ ਉਹ ਆਪਣੀਆਂ ਪਤਨੀਆਂ ਨਾਲ ਪਿਆਰ ਨਹੀਂ ਕਰਦੇ, ਪਹਿਲਾ ਪਤਰਸ 3:7 ਆਏ, ਹਾਂਜੀ, ਇਸੇ ਤਰ੍ਹਾਂ ਹੇ ਪਤੀਓ ਬੁੱਧ ਦੇ ਅਨੁਸਾਰ ਆਪਣੀਆਂ ਪਤਨੀਆਂ ਨਾਲ ਵਸੋ, ਅਤੇ ਇਸਤਰੀਆਂ ਨੂੰ ਆਪਣੇ ਨਾਲੋਂ ਕੋਮਲ ਸਰੀਰ ਜਾਣ ਕੇ, ਅਤੇ ਇਹ ਵੀ ਭਾਈ ਤੁਸੀਂ ਦੋਵੇਂ ਜੀਵਨ ਦੇ ਬਖਸ਼ਿਸ਼ ਦੇ ਸਾਂਝੇ ਅਧਿਕਾਰੀ ਹੋ, ਉਹਦਾ ਆਦਰ ਕਰੇ, ਤਾਂ ਜੋ ਤੁਹਾਡੀਆਂ ਪ੍ਰਾਰਥਨਾ ਪ੍ਰਾਰਥਨਾਵਾਂ ਰੁਕ ਨਾ ਜਾਣ। ਇਹਦਾ ਮਤਲਬ ਕਿ ਲਿਖਿਆ ਕਿ ਹੇ ਪਤੀ ਉਹ ਆਪਣੀਆਂ ਪਤਨੀਆਂ ਨੂੰ ਕੋਮਲ ਸਰੀਰ ਜਾਣ ਕੇ, ਕੋਮਲ ਸਰੀਰ ਦਾ ਮਤਲਬ ਕੀ ਆ? ਬਾਈਬਲ ਦੇ ਵਿੱਚ ਲਿਖਿਆ ਗਿਆ ਕਿ ਅਜ਼ੂਬ ਜਦੋਂ ਦੁੱਖ ਦੇ ਵਿੱਚ ਚਲਾ ਗਿਆ, ਜਦੋਂ ਉਹਦੇ ਜਿਸਮ ਦੇ ਫੋੜੇ ਨਿਕਲ ਆਏ, ਉਹਦੀ ਪਤਨੀ ਨੇ ਕਿਹਾ ਕਿ ਪਰਮੇਸ਼ਰ ਨੂੰ ਸ਼ਰਾਪ ਦੇ, ਉਹਦੀ ਪਤਨੀ ਨੇ ਇਹ ਵੀ ਚਾਹਿਆ ਕਿ ਕੀ ਕਰ, ਮਰ ਜਾ। ਪਰ ਅਜ਼ੂਬ ਨੇ ਉਹਨੂੰ ਕੋਮਲ ਸਰੀਰ ਜਾਣ ਕੇ ਉਹਨੂੰ ਪਿਆਰ ਦੇ ਨਾਲ ਹਲਕੀ ਝਿੜਕੀ ਦਿੱਤੀ ਆ ਕਿ ਤੂੰ ਤੇ ਝੱਲੀਆਂ ਤੀਵੀਆਂ ਦੇ ਵਿੱਚੋਂ ਕੀ ਆ, ਇੱਕ ਤੀਵੀਂ।
ਉਹਨੇ ਤਲਾਕ ਦੀ ਐਪਲੀਕੇਸ਼ਨ ਨਹੀਂ ਲਿਖ ਦਿੱਤੀ, ਸਹੁਰਿਆਂ ਨੂੰ ਨਹੀਂ ਸੱਦ ਲਿਆ ਆ ਜਾਓ ਮੈਨੂੰ ਏਦਾਂ ਕਹਿੰਦੀ ਜੀ। ਉਹ ਜਾਣਦਾ ਸੀ ਇਹ ਕੋਮਲ, ਕਿਉਂਕਿ ਲਿਖਿਆ ਗਿਆ ਕਿ ਪਤਨੀ ਨੂੰ ਕੋਮਲ ਸਰੀਰ ਜਾਣ ਕੇ। ਫਿਰ ਪੜੋ ਮਜੇ ਇਸੇ ਤਰ੍ਹਾਂ ਹੇ ਪਤੀਓ ਬੁੱਧ ਦੇ ਅਨੁਸਾਰ ਆਪਣੀਆਂ ਪਤਨੀਆਂ ਨਾਲ ਵਸੋ ਅਤੇ ਇਸ ਬੁੱਧ ਦੇ ਅਨੁਸਾਰ ਆਪਣੀਆਂ ਪਤਨੀਆਂ ਦੇ ਨਾਲ ਕੀ ਕਰੋ ਵਸੋ। ਹਾਂਜੀ ਅਤੇ ਇਸਤਰੀ ਨੂੰ ਆਪਣੇ ਨਾਲੋਂ ਕੋਮਲ ਸਰੀਰ ਜਾਣ ਕੇ। ਅਤੇ ਇਹ ਵੀ ਭਾਈ ਦੋਵੇਂ ਭਾਈ ਤੁਸੀਂ ਜੀਵਨ ਦੀ ਬਖਸ਼ਿਸ਼ ਦੇ ਦੋਵੇਂ ਕੀ ਜੇ ਸਾਂਝੇ ਅਧਿਕਾਰੀ ਜੇ ਸਾਂਝੇ ਅਧਿਕਾਰੀ ਜੇ ਜਿਹੜੀ ਬਖਸ਼ਿਸ਼ ਹੋਵੇਗੀ ਜ਼ਿੰਦਗੀ ਦੇ ਵਿੱਚ ਜਿਹੜੀ ਬਖਸ਼ਿਸ਼ ਆਵੇਗੀ ਉਹ ਸਾਂਝੇ ਏਕਤਾ ਦੇ ਵਿੱਚ ਆਵੇਗੀ। ਜਿਹੜੀ ਖੁਦਾ ਦੀ ਬਰਕਤ ਆਉਂਦੀ ਆ ਅੱਜ ਵੀ ਸਿੱਖਿਆ ਜਾਵੇਗਾ ਕਿ ਪਤੀ ਪਤਨੀ ਦੇ ਵਿੱਚ ਜੇ ਪਿਆਰ ਹੋਵੇਗਾ ਤੇ ਖੁਦਾ ਬਰਕਤ ਉਂਡੇਲਦਾ, ਤੇ ਜੇ ਪਿਆਰ ਨਹੀਂ ਜੇ ਦੋਵੇਂ ਵਾਅਦਾ ਤੋੜਦੇ ਨੇ, ਕਿਉਂਕਿ ਵਾਅਦਾ ਤਸ਼ਰੀਸ਼ ਪਰਮੇਸ਼ਰ ਦੇ ਸਾਹਮਣੇ ਆ, ਉਹ ਇੱਧਰ ਸਵਰਗ ਦੂਤਾਂ ਦੇ ਸਾਹਮਣੇ ਆ, ਖੁਦਾ ਦੇ ਸੰਤਾਂ ਦੇ ਸਾਹਮਣੇ ਆ, ਖੁਦਾ ਦੀ ਕਲੀਸਿਆ ਦੇ ਸਾਹਮਣੇ ਆ। ਜੇ ਵਾਅਦਾ ਟੁੱਟਦਾ ਤੇ ਬਰਕਤ ਰੁਕ ਜਾਂਦੀ ਆ। ਜੇ ਘਰ ਚ ਪਤੀ ਪਤਨੀ ਦੇ ਵਿੱਚ ਝਗੜਾ ਹੋਵੇਗਾ, ਪੰਜਾਬ ਦੇ ਅੰਦਰ ਕਹਾਵਤ ਹੈ ਕਿ ਗਲਾ ਕਲੰਦਰ ਵਸੇ ਤੇ ਘੜਿਓ ਪਾਣੀ ਨਸੇ, ਇਹਦਾ ਮਤਲਬ ਲੱਗ ਕੇ ਜੇ ਪਤੀ ਪਤਨੀ ਦੇ ਵਿੱਚ ਏਕਤਾ ਨਹੀਂ ਆ, ਪਤੀ ਪਤਨੀ ਦੇ ਵਿੱਚ ਪਿਆਰ ਨਹੀਂ ਆ, ਤੇ ਫਿਰ ਬਰਕਤ ਰੁਕ ਜਾਂਦੀ ਆ। ਕਿਉਂਕਿ ਲਿਖਿਆ ਗਿਆ ਕਿ ਤਾਂ ਜੋ ਤੁਹਾਡੀਆਂ ਪ੍ਰਾਰਥਨਾਵਾਂ ਰੁਕ ਨਾ ਜਾਣ, ਇਹਦਾ ਮਤਲਬ ਕਿ ਪ੍ਰਾਰਥਨਾਵਾਂ ਰੁਕਣ ਦਾ ਮਤਲਬ ਕੀ ਆ ਕਿ ਉਹਨਾਂ ਪ੍ਰਾਰਥਨਾਵਾਂ ਦਾ ਉੱਤਰ ਨਹੀਂ ਆਵੇਗਾ। ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦਾ ਉੱਤਰ ਚਾਹੁੰਦੇ ਜੀ, ਪਹਿਲਾਂ ਤੁਹਾਨੂੰ ਆਪਣੇ ਵਿੱਚ ਏਕਤਾ ਲੈ ਕੇ ਆਉਣੀ ਪਵੇਗੀ, ਪਹਿਲਾਂ ਤੁਹਾਨੂੰ ਆਪਣੇ ਵਿੱਚ ਪਿਆਰ ਪੈਦਾ ਕਰਨਾ ਪਵੇਗਾ। ਤੁਸੀਂ ਇੱਕ ਹੋ ਗਏ, ਪਤੀ ਪਤਨੀ ਇੱਕ ਹੋ ਗਏ ਤੇ ਤੁਹਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਤੁਰੰਤ ਆਵੇਗਾ। ਹਾਲੇਲੂਯਾ ਹਾਲੇਲੂਯਾ, ਕਿਉਂਕਿ ਖੁਦਾਵੰਦ ਖੁਦਾ ਇਹ ਕਦੀ ਨਹੀਂ ਚਾਹੇਗਾ ਕਿ ਉਹਦਾ ਬਣਾਇਆ ਹੋਇਆ ਇਨਸਾਨ ਦੁੱਖ ਦੇ ਵਿੱਚ ਰਵੇ, ਉਹਦਾ ਬਣਾਇਆ ਹੋਇਆ ਇਨਸਾਨ ਚਿੰਤਾਵਾਂ ਦੇ ਵਿੱਚ ਰਵੇ, ਉਹਦਾ ਬਣਾਇਆ ਹੋਇਆ ਇਨਸਾਨ ਪਰੇਸ਼ਾਨੀਆਂ ਦੇ ਵਿੱਚ ਰਵੇ। ਆਦਮ ਜਦੋਂ ਆਦਮ ਦੇ ਵਿੱਚ ਸੀ ਉਹਨੂੰ ਗਮ ਸਤਾਉਂਦੇ ਨਹੀਂ ਸਨ, ਉਹਨੂੰ ਚਿੰਤਾਵਾਂ ਸਤਾਉਂਦੀਆਂ ਨਹੀਂ ਸਨ, ਉਹਨੂੰ ਪਰੇਸ਼ਾਨੀਆਂ ਸਤਾਉਂਦੀਆਂ ਨਹੀਂ ਸਨ। ਜ਼ਿੰਦਗੀ ਦੇ ਵਿੱਚ ਪਾਪ ਆ ਗਿਆ, ਏਕਤਾ ਚਲੀ ਗਈ, ਗਮ ਚਿੰਤਾਵਾਂ ਪਰੇਸ਼ਾਨੀਆਂ ਸਤਾਉਣ ਲੱਗੀਆਂ। ਬਹੁਤ ਖੁਸ਼ੀ ਦੀ ਗੱਲ ਆ, ਇਸ ਬੇਟੇ ਨੇ ਇਸ ਬੇਟੀ ਨੇ ਮਸੀਹ ਵਿੱਚ ਹੋ ਕੇ ਸ਼ਾਦੀ ਕਰਨ ਦਾ ਫੈਸਲਾ ਲਿਆ ਤਾਂ ਕਿ ਉਹ ਅਬਰਾਮ ਦੀਆਂ ਜਿਹੜੀਆਂ ਬਰਕਤਾਂ ਨੇ ਜਿਹਦਾ ਖੁਦਾਵੰਦ ਖੁਦਾ ਨੇ ਵਾਅਦਾ ਕੀਤਾ ਹੋਇਆ ਮਸੀਹ ਦੇ ਵਿੱਚ ਹੋ ਕੇ ਇਹਨਾਂ ਜੀਵਨਾਂ ਦੇ ਵਿੱਚ ਕੀ ਹੋ ਸਕਣ, ਦਾਖਲ ਹੋ ਸਕਣ। ਤੋ ਅਬਰਾਮ ਆਪਣੀ ਪਤੀ ਦੀਆਂ ਲੋੜਾਂ ਨੂੰ ਜਾਣਦਾ ਸੀਗਾ, ਉਹਦੀਆਂ ਲੋੜਾਂ ਨੂੰ ਸਮਝਦਾ ਸੀਗਾ, ਉਹਦੀਆਂ ਮਜਬੂਰੀਆਂ ਨੂੰ ਸਮਝਦਾ ਸੀਗਾ, ਉਹਦੇ ਦੁੱਖ ਸੁੱਖ ਦੇ ਵਿੱਚ ਉਹਦੇ ਨਾਲ ਸੀਗਾ। ਤੇ ਅਬਰਾਮ ਹਰ ਸਮੇਂ ਦੁੱਖ ਸੁੱਖ ਹਰ ਹਾਲਾਤਾਂ ਦੇ ਵਿੱਚ ਉਹਦੇ ਨਾਲ ਪਿਆਰ ਕਰਦਾ ਸੀ ਤੇ ਉਹਦੀ ਪਤਨੀ ਵੀ ਉਹਦਾ ਆਦਰ ਕਰਦੀ ਸੀ ਤੇ ਉਹਨੂੰ ਸੁਆਮੀ ਕਹਿ ਕੇ ਬੁਲਾਉਂਦੀ ਸੀ। ਉਹਦਾ ਮਤਲਬ ਕਿ ਪਤੀ ਨੂੰ ਪਤਨੀ ਨੂੰ ਕੋਮਲ ਸਰੀਰ ਜਾਣ ਕੇ ਕੀ ਕਰਨਾ ਚਾਹੀਦਾ, ਉਹਦੇ ਨਾਲ ਪਿਆਰ ਕਰਨਾ ਚਾਹੀਦਾ, ਉਹਦਾ ਆਦਰ ਕਰਨਾ ਚਾਹੀਦਾ, ਕਿਉਂਕਿ ਉਹ ਦੋਵੇਂ ਜੀਵਨ ਦੀ ਬਖਸ਼ਿਸ਼ ਦੇ ਸਾਂਝੇ ਅਧਿਕਾਰੀ ਬਣਨ ਦੇ ਵਾਸਤੇ ਕੀਤੇ ਗਏ ਨੇ, ਚੁਣੇ ਗਏ ਨੇ। ਜੇ ਏਕਤਾ ਭੰਗ ਹੁੰਦੀ ਆ ਜੇ ਉਹ ਇੱਕ ਦੂਜੇ ਦੇ ਨਾਲ ਅੱਜ ਜੋ ਇੱਥੇ ਵਾਅਦੇ ਕਰਦੇ ਨੇ ਉਹਨਾਂ ਨੂੰ ਤੋੜਨਗੇ, ਇਹਦਾ ਮਤਲਬ ਕਿ ਖੁਦਾ ਫਿਰ ਖੁਸ਼ ਨਹੀਂ ਹੋਵੇਗਾ। ਆ ਉਪਦੇਸ਼ਕ ਪੰਜ ਬਾਬ ਉਹਦੇ ਪੰਜ ਤੇ ਛੇ ਆਏ, ਪੰਜ ਤੇ ਛੇ ਤੇਰੇ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ ਨਾ ਹੀ ਸੁਖਣਾ ਚੰਗਾ ਹੈ। ਤੇਰਾ ਮੂੰਹ ਤੇਰੇ ਸਰੀਰ ਤੋਂ ਪਾਪ ਨਾ ਕਰਾਵੇ ਅਤੇ ਦੂਧ ਦੇ ਅੱਗੇ ਇਹ ਨਾ ਆਖ ਜੋ ਇਹ ਭੁੱਲ ਸੀ। ਪਰਮੇਸ਼ੁਰ ਤੇਰੀ ਆਵਾਜ਼ ਨਾਲ ਕਾਨੂੰ ਕੋਪਵਾਨ ਹੋਵੇ ਅਤੇ ਤੇਰੇ ਹੱਥਾਂ ਦਾ ਕੰਮ ਬਰਬਾਦ ਕਰੇ। ਤੇਰੇ ਹੱਥਾਂ ਦਾ ਕੰਮ ਲਿਖਿਆ, ਤੇਰੇ ਸੁਖਣਾ ਸੁੱਖ ਕੇ ਨਾ ਸੁਖਣਾ ਕੀ ਸੀਗਾ ਚੰਗਾ ਸੀਗਾ ਤੇ ਦੂਧ ਦੇ ਅੱਗੇ ਨਾ ਆਖ ਇਹ ਭੁੱਲ ਸੀਗੀ।
ਬਾਅਦ 'ਚ ਕਈ ਕਹਿ ਦਿੰਦੇ ਨੇ ਇਹ ਤਾਂ ਮੈਂ ਭੁੱਲ ਕਰ ਭੁੱਲ ਹੋ ਗਈ, ਕਹਿੰਦੇ ਤੇਰੇ ਨਾਲ ਵਿਆਹ ਕਰਾ ਲਿਆ ਜਿਹੜਾ। ਕਈ ਕੁੜੀ ਲੜਕੀਆਂ ਵੀ ਕਹਿ ਦਿੰਦੀਆਂ, ਮੇਰੇ ਕੋਲ ਵੀ ਕਹਿੰਦੀ ਗਲਤੀ ਹੋ ਗਈ, ਜਦੋਂ ਉਹਦਾ ਵੀ ਕਹਿੰਦੀ ਮੈਂ ਹਨਾ ਕਹਿੰਦੇ ਇਹ ਨਾ ਬਾਅਦ 'ਚ ਕਿਹਾ ਕਿ ਇਹ ਭੁੱਲ ਸੀ। ਖੁਦਾ ਤੇਰੇ ਮੂੰਹ ਦੇ ਲਫ਼ਜ਼ਾਂ ਦੇ ਕਾਰਨ ਜਿਹੜਾ ਖੁਦਾ ਦੀ ਹਜ਼ੂਰੀ ਦੇ ਵਿੱਚ ਤੂੰ ਪਤੀ ਦੇ ਨਾਲ ਤੂੰ ਪਤਨੀ ਦੇ ਨਾਲ ਵਾਅਦਾ ਕਰਨਾ, ਜੇ ਤੂੰ ਉਹ ਤੋੜਦਾ ਜਾਂ ਤੋੜਦੀ ਆ ਤੇ ਫਿਰ ਖੁਦਾ ਤੇਰੇ ਹੱਥਾਂ ਦੇ ਕੰਮ ਨੂੰ ਕਿਤੇ ਬਰਬਾਦ ਨਾ ਕਰ ਦੇਵੇ, ਤਾਂ ਮਤਲਬ ਘਰ 'ਚੋਂ ਬਰਕਤ ਚੜ੍ਹਦੀ ਰਹਿੰਦੀ ਹੈ। ਬਰਕਤ ਉਦੋਂ ਹੀ ਆਉਂਦੀ ਆ ਜਦੋਂ ਦੋਵੇਂ ਵਾਅਦਿਆਂ ਦੇ ਵਿੱਚ ਰਹਿੰਦੇ ਨੇ, ਜਦੋਂ ਪਤਨੀ ਸਮਝਦੀ ਆ ਕਿ ਇਹ ਮੇਰਾ ਸੇਰਿਆ ਤੇ ਮੇਰਾ ਫਰਜ਼ ਹੈ ਕਿ ਮੈਂ ਇਹਦਾ ਆਦਰ ਕਰਾਂ। ਪਤਨੀ ਆਪਣੇ ਫਰਜ਼ ਨੂੰ ਨਿਭਾਵੇ ਤੇ ਪਤੀ ਆਪਣੇ ਫਰਜ਼ ਨੂੰ ਨਿਭਾਵੇ, ਦੋਨੋਂ ਆਪਣੇ ਵਾਅਦੇ ਨੂੰ ਨਿਭਾਉਣ, ਕਿਉਂਕਿ ਜਦੋਂ ਆਖਰੀ ਵਾਅਦਾ ਜੋੜੇ ਨੇ ਕਰਨਾ ਹੁੰਦਾ ਆ ਇੱਕ ਦੂਜੇ ਦਾ ਹੱਥ ਫੜ ਕੇ, ਤੇ ਉਹ ਵਾਅਦਾ ਕੀ ਹੁੰਦਾ ਆ? ਕਿ ਅਸੀਂ ਮਰਨ ਤੋੜੀ ਇੱਕ ਦੂਜੇ ਦੇ ਪ੍ਰਤੀ ਕੀ ਰਵਾਂਗੇ, ਵਫਾਦਾਰ ਰਵਾਂਗੇ ਮਰਨ ਤੋੜੀ। ਜਿੰਨਾ ਚਿਰ ਮੌਤ ਸਾਨੂੰ ਅਲੱਗ ਨਾ ਕਰੇ ਅਸੀਂ ਇੱਕ ਦੂਜੇ ਦੇ ਪ੍ਰਤੀ ਕੀ ਰਵਾਂਗੇ? ਵਫਾਦਾਰ ਰਵਾਂਗੇ, ਆਖਰੀ ਵਾਅਦਾ ਹੁੰਦਾ। ਜਿੰਨਾ ਚਿਰ ਮੌਤ ਅਲੱਗ ਨਾ ਕਰੇ ਵਫਾਦਾਰੀ ਦਾ ਮਤਲਬ ਕੀ ਆ? ਵਫਾਦਾਰੀ ਦੇ ਵਿੱਚ ਇਮਾਨਦਾਰੀ ਆਉਂਦੀ ਆ ਕਿ ਦੋਵੇਂ ਇੱਕ ਦੂਜੇ ਦੇ ਪ੍ਰਤੀ ਕੀ ਹੋਣ, ਇਮਾਨਦਾਰ ਹੋਣ ਦੋਵੇਂ। ਵਫਾਦਾਰੀ ਦੇ ਵਿੱਚ ਸੱਚਾਈ ਹੁੰਦੀ ਆ ਕਿ ਦੋਵੇਂ ਇੱਕ ਦੂਜੇ ਦੇ ਨਾਲ ਸੱਚਾਈ ਦੇ ਨਾਲ ਚੱਲਣ। ਵਫਾਦਾਰੀ ਦੇ ਵਿੱਚ ਕੁਝ ਵੀ ਛੁਪਿਆ ਨਹੀਂ ਹੁੰਦਾ ਕਿ ਪਤੀ ਪਤਨੀ ਦੇ ਕੋਲੋਂ ਛੁਪਾ ਕੇ ਰੱਖੇ ਤੇ ਪਤਨੀ ਪਤਨੀ ਦੇ ਕੋਲੋਂ ਛੁਪਾ ਕੇ ਰੱਖੇ, ਐਸਾ ਨਹੀਂ ਹੁੰਦਾ। ਵਫਾਦਾਰੀ ਨਹੀਂ ਉਹਨੂੰ ਕਹਿੰਦੇ ਜੇ ਦੋਵੇਂ ਇੱਕ ਦੂਜੇ ਕੋਲ ਪਰਦੇ ਨਾਲ ਚੱਲਦੇ ਨੇ, ਜੇ ਦੋਵੇਂ ਇੱਕ ਦੂਜੇ ਕੋਲ ਛੁਪਾ ਕੇ ਚੱਲਦੇ ਨੇ ਉਹ ਵਫਾਦਾਰੀ ਨਹੀਂ ਹੁੰਦੀ। ਵਾਅਦਾ ਤੇ ਕਰ ਲੈਂਦੇ ਨੇ, ਜਿੰਨਾ ਚਿਰ ਮੌਤ ਸਾਨੂੰ ਅਲੱਗ ਨਾ ਕਰੇ ਉਹਨਾਂ ਚਿਰ ਅਸੀਂ ਇੱਕ ਦੂਜੇ ਦੇ ਪ੍ਰਤੀ ਕੀ ਰਵਾਂਗੇ? ਵਫਾਦਾਰ ਰਵਾਂਗੇ। ਪਰ ਵਫਾਦਾਰੀ ਦੇ ਵਿੱਚ ਇਮਾਨਦਾਰੀ ਹੁੰਦੀ ਆ, ਵਫਾਦਾਰੀ ਦੇ ਵਿੱਚ ਸੱਚਾਈ ਹੁੰਦੀ ਆ, ਵਫਾਦਾਰੀ ਦੇ ਵਿੱਚ ਕੁਛ ਵੀ ਛੁਪਿਆ ਨਹੀਂ ਹੁੰਦਾ। ਛੁਪ ਕੇ ਅਕਾਊਂਟ ਨਹੀਂ ਖਿਲਾਉਣਗੇ, ਲੜਕੀ ਛੁਪ ਕੇ ਕੁਛ ਵੀ ਐਸਾ ਨਹੀਂ ਕਰੇਗੀ, ਲੜਕਾ ਛੁਪ ਕੇ ਕੁਛ ਵੀ ਐਸਾ ਨਹੀਂ ਕਰੇਗਾ, ਸਭ ਕੁਛ ਉਹਨਾਂ ਦਾ ਸਾਂਝਾ ਨਹੀਂ ਹੋਵੇਗਾ। ਇਹਨੂੰ ਕਹਿੰਦੇ ਨੇ ਏਕਤਾ, ਕਿਉਂਕਿ ਵਫਾਦਾਰੀ ਦੇ ਵਿੱਚ ਕੀ ਹੁੰਦੀ ਆ? ਏਕਤਾ। ਪਤੀ ਪਤਨੀ ਦੇ ਅੰਦਰ ਏਕਤਾ ਹੋਵੇਗੀ ਤੇ ਖੁਦਾ ਦੀ ਬਲੈਸਿੰਗ ਉਸ ਜੋੜੇ ਤੇ ਉਹਨਾਂ ਦੇ ਬੱਚਿਆਂ ਤੇ ਹੋਵੇਗੀ। ਅੱਜ ਕਿਉਂ ਪ੍ਰਭੂ ਦੇ ਲੋਕਾਂ ਦੇ ਜੀਵਨ ਦੇ ਵਿੱਚ ਉਹ ਬਲੈਸਿੰਗ ਨਹੀਂ ਹੈ, ਉਹਨਾਂ ਦੇ ਬੱਚਿਆਂ ਦੇ ਵਿੱਚ ਉਹ ਬਲੈਸਿੰਗ ਨਹੀਂ ਹੈ? ਪਤੀ ਪਤਨੀ ਦੇ ਵਿੱਚ ਏਕਤਾ ਚਾਹੀਦੀ ਹੈ ਕਿ ਉਹਨਾਂ ਦੇ ਅੰਦਰ ਏਕਤਾ ਆ ਜਾਵੇ ਤੇ ਉਹਨਾਂ ਦੇ ਬੱਚਿਆਂ ਦੇ ਅੰਦਰ ਵੀ ਉਹ ਬਰਕਤ ਆ ਜਾਵੇ, ਉਸ ਪਰਿਵਾਰ ਦੇ ਅੰਦਰ ਬਰਕਤ ਆ ਜਾਵੇ, ਕਿਸੇ ਚੀਜ਼ ਦੀ ਥੋੜ ਨਹੀਂ ਹੋਵੇਗੀ। ਕਿਉਂਕਿ ਲਿਖਿਆ ਗਿਆ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਪਵਿੱਤਰ ਇਸਤਰੀਆਂ ਸੀ ਉਹ ਪ੍ਰਭੂ ਤੇ ਆਸ ਰੱਖਦੀਆਂ ਸੀ, ਇਹਦਾ ਮਤਲਬ ਸੀਗਾ ਕਿ ਜੇ ਪਤੀ ਕੰਮ ਤੇ ਜਾਂਦਾ ਸੀ ਤੇ ਉਹ ਮਗਰੋਂ ਦੁਆ ਕਰਦੀਆਂ ਸੀਗੀਆਂ, ਪਤੀ ਦੇ ਕੰਮ ਦੇ ਵਿੱਚ ਕੀ ਆ ਜਾਂਦੀ ਸੀਗੀ? ਬਰਕਤ ਆ ਜਾਂਦੀ ਸੀਗੀ, ਉਹ ਆਪਣੇ ਹੱਥ ਖੁਦਾਵੰਦ ਖੁਦਾ ਵੱਲ ਉਠਾਉਂਦੀਆਂ ਸੀਗੀਆਂ, ਆਪਣੇ ਪਤੀ ਦੀ ਸੁਰੱਖਿਆ ਵਾਸਤੇ ਦੁਆ ਕਰਦੀ ਸੀਗੀਆਂ, ਆਪਣੇ ਪਤੀ ਦੀ ਉਹ ਤੰਦਰੁਸਤੀ ਵਾਸਤੇ ਦੁਆਵਾਂ ਕਰਦੀਆਂ ਸੀਗੀਆਂ, ਆਪਣੇ ਪਤੀ ਦੇ ਨਾਲ ਜਿਹੜੇ ਰਹਿਣ ਦੇ ਵਾਸਤੇ ਏਕਤਾ ਦੇ ਵਾਸਤੇ ਪਿਆਰ ਦੇ ਵਾਸਤੇ ਦੁਆਵਾਂ ਕਰਦੀਆਂ ਸੀਗੀਆਂ। ਤੇ ਇਹਦਾ ਮਤਲਬ ਕਿ ਉਹਨਾਂ ਦੀਆਂ ਦੁਆਵਾਂ ਦੇ ਕਾਰਨ ਉਹਨਾਂ ਜ਼ਿੰਦਗੀਆਂ ਦੇ ਵਿੱਚ ਕੀ ਸੀਗੀ? ਬਲੈਸਿੰਗ ਸੀ, ਬਰਕਤ, ਉਹ ਆਸ਼ੀਸ਼ ਉਹਨਾਂ ਦੀ ਏਕਤਾ ਦੇ ਕਾਰਨ ਸੀ। ਇਸੇ ਕਰਕੇ ਕਿਹਾ ਗਿਆ ਕਿ ਉਹ ਆਪਣੇ ਮਾਂ ਬਾਪ ਨੂੰ ਛੱਡ ਕੇ ਆਪਣੀ ਤੀਵੀ ਦੇ ਨਾਲ ਕੀ ਰਵੇਗਾ? ਮਿਲਿਆ ਰਵੇਗਾ। ਮਿਲੇ ਰਹਿਣ ਤੋਂ ਭਾਵ ਆ ਕਿ ਏਕਤਾ ਦੇ ਨਾਲ ਰਵੇਗਾ, ਪਿਆਰ ਦੇ ਨਾਲ ਰਵੇਗਾ, ਮਾਂ ਬਾਪ ਨਾਲੋਂ ਜ਼ਿਆਦਾ ਪਿਆਰ ਹੋਣੇ ਆਪਣੀ ਪਤਨੀ ਨੂੰ ਕਰੇਗਾ। ਕਈ ਵਾਰੀ ਕਈ ਘਰਾਂ ਦੇ ਵਿੱਚ ਝਗੜੇ ਹੁੰਦੇ ਨੇ, ਕਹਿੰਦੇ ਨੇ ਕਿ ਮੁੰਡਾ ਜਿਹੜਾ ਆਪਣੇ ਮਾਂ ਬਾਪ ਦੀ ਜ਼ਿਆਦਾ ਮੰਨਦਾ ਵਾ ਤੇ ਕੁੜੀ ਨੂੰ ਪੁੱਛਦਾ ਕਰਾਉਂਦਾ ਨਹੀਂ, ਜਿਹਦਾ ਮਤਲਬ ਕਿ ਉਹ ਵਚਨ ਤੋਂ ਜਦੋਂ ਬਾਹਰ ਹੋ ਜਾਂਦਾ ਕੰਮ ਉਹ ਪਿਆਰ ਨਹੀਂ ਰਹਿੰਦਾ ਤੇ ਫਿਰ ਝਗੜਾ ਹੀ ਹੋਵੇ। ਕਈ ਘਰਾਂ 'ਚ ਝਗੜੇ ਹੁੰਦੇ ਨੇ ਕਿ ਲੜਕੀ ਜਿਹੜੀ ਪੇਕਿਆਂ ਦਾ ਪਿੱਛੇ ਬਹੁਤ ਜ਼ਿਆਦਾ ਧਿਆਨ ਰੱਖਦੀ ਆ, ਹਰ ਵੇਲੇ ਪੇਕਿਆਂ ਦੀਆਂ ਗੱਲਾਂ ਕਰਦੀ ਰਹਿੰਦੀ ਆ ਤੇ ਪਤੀ ਨੂੰ ਪਸੰਦ ਨਹੀਂ ਹੁੰਦਾ ਤੇ ਕੀ ਹੋ ਜਾਂਦਾ? ਝਗੜਾ ਹੋ ਜਾਂਦਾ। ਇਹਦਾ ਮਤਲਬ ਕਿ ਅੱਜ
ਜੋ ਤੁਸੀਂ ਖੁਦਾ ਦੇ ਨਾਲ ਵਾਅਦੇ ਕਰਦੇ ਨੇ ਇਹਨਾਂ ਵਾਅਦਿਆਂ ਨੂੰ ਜੀਵਨ ਤਨ ਲਾਉਣਾ ਇੱਕ ਦੂਜੇ ਦੇ ਪ੍ਰਤੀ ਵਫਾਦਾਰ ਰਹਿਣਾ ਇੱਕ ਦੂਜੇ ਦੇ ਪ੍ਰਤੀ ਇਮਾਨਦਾਰ ਰਹਿਣਾ ਇੱਕ ਦੂਜੇ ਦੇ ਪ੍ਰਤੀ ਸੱਚਾਈ ਦੇ ਨਾਲ ਰਹਿਣਾ ਇੱਕ ਦੂਜੇ ਦੇ ਪ੍ਰਤੀ ਕੁਝ ਵੀ ਛੁਪਾ ਕੇ ਨਹੀਂ ਰੱਖਣਾ ਔਰ ਜੋ ਖੁਦਾ ਦੇ ਨਿਜ਼ਮ ਦਿੱਤੇ ਨੇ ਉਹਨਾਂ ਨਿਜ਼ਮਾਂ ਦੀ ਪਾਲਣਾ ਕਰਨੀ ਉਹਦੇ ਵਚਨ ਦੇ ਵਿੱਚ ਰਹਿਣ ਦੇ ਨਾਲ ਬਰਕਤ ਲਿਆ ਯਿਸੂ ਮਸੀਹ ਨੇ ਕਿਹਾ ਕਿ ਮੇਥੋਂ ਵੱਖਰੇ ਹੋ ਕੇ ਤੁਸੀਂ ਕੁਛ ਵੀ ਕਰ ਨਹੀਂ ਸਕਦੇ ਵਚਨ ਦੇ ਵਿੱਚ ਰਹੇਗਾ ਜੋੜਾ ਤੇ ਸਭ ਕੁਛ ਹੋਵੇਗਾ ਬਰਕਤ ਹੋਵੇਗੀ ਵਚਨ ਦੇ ਵਿੱਚ ਹੀ ਬਰਕਤ ਹੈ ਅੱਜ ਇਹ ਜੋ ਵਾਅਦੇ ਹੋਣਗੇ ਇਹ ਵਚਨ ਦੇ ਵਿੱਚੋਂ ਹੋਣਗੇ ਨਾ ਕਿ ਕੁਝ ਦੁਨਿਆਵੀ ਕੁਛ ਵਾਅਦੇ ਨਹੀਂ ਹੋਣਗੇ ਜੋ ਸਾਡੇ ਵੱਲੋਂ ਹੋਣ ਵਚਨ ਦੇ ਮੁਤਾਬਕ ਹੋਣਗੇ ਜਿੰਨੇ ਅੱਜ ਤੱਕ ਜਿਹਨਾਂ ਦੀ ਸ਼ਾਦੀ ਹੋ ਚੁੱਕੀ ਆ ਉਹ ਵੀ ਜਿਹਨਾਂ ਦੀ ਸ਼ਾਦੀ ਹੋਣੀ ਆ ਇਹ ਸਾਰੀਆਂ ਗੱਲਾਂ ਨੂੰ ਆਪਣੇ ਧਿਆਨ ਵਿੱਚ ਰੱਖਣ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਬਰਕਤ ਜਿਹੜੀ ਆ ਉਹ ਖੁਦਾ ਦੇ ਫਜ਼ਲ ਦੇ ਵਸੀਲੇ ਉਹ ਏਕਤਾ ਦੇ ਵਸੀਲੇ ਉਹ ਹੁਕਮਾਂ ਨੂੰ ਪੂਰਾ ਕਰਨ ਦੇ ਵਸੀਲੇ ਆਵੇਗੀ ਔਰ ਉਹਨਾਂ ਦੀ ਨਸਲ ਪਵਿੱਤਰ ਨਸਲ ਹੋਵੇਗੀ ਜਿਹਦੇ ਤੋਂ ਖੁਦਾ ਖੁਸ਼ ਹੋਵੇਗਾ ਕਿਉਂਕਿ ਖੁਦਾ ਪਵਿੱਤਰ ਨਸਲ ਚਾਹੁੰਦਾ ਸੀ ਬੰਦ ਕਰਾਂਗੇ ਦੋ ਅੰਤਰੇ ਬੋਲਾਂਗੇ ਫਿਰ ਲੜਕੇ ਤੇ ਲੜਕੀ ਨੂੰ ਉਹ ਸ਼ਰਤਾਂ ਉਹ ਵਾਅਦੇ ਜਿਹੜੇ ਨੇ ਉਹ ਜੋ ਇਹਨਾਂ ਦੇ ਵਾਸਤੇ ਨੇ ਉਹ ਖੁਲਵਾਏ ਜਾਣਗੇ